ਰੋਟੀ ਖਾਂਦੇ ਸਮੇਂ ਜੇਕਰ ਛਿੱਕ ਆ ਜਾਵੇ ਤਾਂ ਸਾਡਾ ਸਾਰਾ ਖਾਦਾ ਪੀਤਾ ਸਾਡੇ ਨੱਕ ਰਾਹੀਂ ਬਾਹਰ ਆ ਜਾਂਦਾ ਹੈ। ਪਰ ਅਜਿਹਾ ਕਿਉਂ ਹੁੰਦਾ ਹੈ? ਚਲੋ ਵੇਖੋ ਵੀਡੀਓ ਦੇ ਵਿੱਚ। ਸਾਡੇ ਮੂੰਹ, ਨੱਕ ਅਤੇ ਗਲੇ ਦੇ ਰਸਤੇ ਆਪਸ ਵਿੱਚ ਜੁੜੇ ਹੁੰਦੇ ਹਨ। ਜਦੋਂ ਅਸੀਂ ਖਾਣਾ ਖਾਂਦੇ ਹਾਂ ਤਾਂ ਸਾਡੀ ਸੌਫਟ ਪੈਲੇਟ ਆਮ ਤੌਰ ਤੇ ਨੱਕ ਦੇ ਰਸਤੇ ਨੂੰ ਬੰਦ ਕਰ ਦਿੰਦੀ ਹੈ, ਜਿਸ ਨਾਲ ਖਾਣਾ ਸਿੱਧਾ ਸਾਡੇ ਭੋਜਨ ਨਲੀ ਵਿੱਚ ਜਾਂਦਾ ਹੈ। ਪਰ ਜੇਕਰ ਅਚਾਨਕ ਛਿੱਕ ਆ ਜਾਵੇ ਤਾਂ ਸੌਫਟ ਪੈਲੇਟ ਆਪਣੇ ਕੰਟਰੋਲ ਨੂੰ ਗੁਆ ਬੈਠਦੀ ਹੈ ਅਤੇ ਹਵਾ ਦੇ ਤੇਜ਼ ਦਬਾਅ ਕਾਰਨ ਜੋ ਖਾਣਾ ਅਸੀਂ ਨਿਗਲ ਰਹੇ ਹੁੰਦੇ ਹਾਂ ਉਹ ਨੱਕ ਦੇ ਰਸਤੇ ਵੱਲ ਨੂੰ ਧੱਕਿਆ ਜਾਂਦਾ ਹੈ ਤੇ ਫਿਰ ਅਜਿਹਾ ਹਾਲ ਹੁੰਦਾ ਹੈ।